रोजाना लोकनाथ टीवी देख रहे हो तुसीं ते मैं हाँ सुखविंदर सिंह सिद्धू। गलबात करांगे अज दी इक वड्डी खबर दी, पंजाब दी सियासत दी वड्डी खबर दी। एक बार फिर तो नवजोत सिंह सिद्धू दी मीटिंग जिहड़ी हाईकमान दे नाल चर्चा च है। दस्सिया जा रहा है कि अज नवजोत सिंह सिद्धू दी कांग्रेस हाईकमान दे नाल मीटिंग है, जिस दे विच इह तय होवेगा कि नवजोत सिंह सिद्धू दा पंजाब कांग्रेस दे विच की रोल होवेगा। इस तों पहलां कांग्रेस हाईकमान हरीश रावत, कैप्टन अमरिंदर सिंह दे नाल नवजोत सिंह सिद्धू नाल मीटिंगां हो चुकियां ने इसे मुद्दे नूं लै के, पर नतीजा हर बार दी तरह बेसिट्टा निकलिया। पर जिस तरीके दे नाल कांग्रेस हाईकमान हुण काली पई हुई है, कैप्टन अमरिंदर सिंह भी काले पए हुए ने कि नवजोत सिंह सिद्धू जल्द फैसला लैण, तां हो सकदा है कि अज कोई वड्डा अहुदा जां कोई वड्डा रोल जां कोई वड्डा फैसला नवजोत सिंह सिद्धू दे बारे जिहड़ा लिया जा सकदा कांग्रेस हाईकमान दे वल्लों। पर उस तों पहलां नवजोत सिंह सिद्धू जिस तरीके दे नाल पिछले कई दिनों तो लगातार ट्वीट करके अपने विरोधियों नूं, अपने खास करके अपनी पार्टी विचले विरोधियों नूं जिहड़ा उह जवाब दिंदे रहिंदे ने ते तंज उहनां ते कसदे रहिंदे ने, इस मीटिंग तों पहलां एक बार फिर तो नवजोत सिंह सिद्धू दे वल्लों एक अजिहा ही ट्वीट करके एक बार फिर तो एक तिखा तीर अपनी तरकश दे विचों छड्डिया गया, जिहदे विच नवजोत सिंह सिद्धू ने लिखा है कि जिनकी कामयाबी रोकी नहीं जा सकती उनकी बदनामी शुरू की जाती है। तो देखते हैं कि नवजोत सिंह सिद्धू की इस मीटिंग चो की निकलता है। पर उस तो पहला इस मामले ते विचार चर्चा करांगे ते विचार चर्चा लिए मेरे नाल मौजूद रहेंगे सीनियर पत्रकार सरदार परमिंदर सिंह रायपुर जी। सब तो पहला उन्हां दा स्वागत कर लैने आ। परमिंदर जी स्वागत है रोजाना लोकनाथ टीवी ते। सत श्री अकाल जी, सारयां नूं धन्नवाद है सुखविंदर सिद्धू जी। जी परमिंदर जी, किवें देखदे हो नवजोत सिंह सिद्धू नूं वार वार हाईकमान दे वल्लों बुलाया जांदा है कि तैनूं आ रोल दे दईए, तैनूं आ रोल दे दईए, मीटिंग बेसिट्टा निकलदी है। उधरों नवजोत सिंह सिद्धू अखां वी दिखाउंदे आ कांग्रेस हाईकमान नूं वी ते कैप्टन अमरिंदर सिंह नूं वी। बहुत सारे लोकां दीआं आसां जाग पैंदीआं ने कि नवजोत सिंह सिद्धू कुछ वखरा करनगे, सानूं लोकां नूं उम्मीदां ने नवजोत सिंह सिद्धू तों। पर नवजोत सिंह सिद्धू दे मूहरे अजदा कुर्सी कीती जांदी है, नवजोत सिंह सिद्धू भज के कुर्सी कोल जांदे ने तां फिर कांग्रेस कमान दे हाईकमान दे वल्लों पता नहीं की कह दित्ता जांदा, नवजोत सिंह सिद्धू कुर्सी दे कोलों फिर पिछे मुड़े आउंदे आ। किवें देखदे हो इह जिहड़ी अज दी मीटिंग है? देखो, मीटिंग बारे तां फिलहाल आपां इह दस नहीं सकदे कि एजेंडा की आ। जरूरी यह है कि पर परमिंदर जी आप इस... लुकिया छुपिया भी नहीं है भी कांग्रेस हाई कमान ते कैप्टन अमरिंदर सिंह ते हरीश रावत दे नाल अज दे दिनां दे विच नवजोत सिंह सिद्धू दी मीटिंग दा एजेंडा की हो सकदा? मैं उही गल करन लगा सी कि आपां इह पक्के तौर ते नहीं कह सकदे कि एजेंडा की होगा जां की होगा, पर हालात जिहड़े हैगे ने उह इही साबित करदे ने जां हालात जिहड़े ने उह इधर ही मोड़ा दिंदे ने मीटिंग नूं कि उह पंजाब दे जिहड़े ਪੰਜਾਬ ਕਾਂਗਰਸ ਦੀ ਜਿਹੜੀ ਸਥਿਤੀ ਹੈ ਉਹ 2022 ਨੂੰ ਲੈ ਕੇ ਉਹਦੇ ਬਾਰੇ ਮੀਟਿੰਗ ਚੱਲ ਰਹੀ ਹੈ। ਜਾਂ ਐਂ ਕਹਿ ਲਓ ਕਿ ਜੇ ਆਪਾਂ ਸੋਚੀਏ ਕਿ ਨਵਜੋਤ ਸਿੰਘ ਸਿੱਧੂ ਕੋਲ ਫਿਲਹਾਲ ਦੀ ਘੜੀ ਕਾਂਗਰਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪੋਜੀਸ਼ਨ ਜਾਂ ਇਸ ਤਰ੍ਹਾਂ ਦਾ ਕੋਈ ਰੁਤਬਾ ਜਾਂ ਅਹੁਦਾ ਨਹੀਂ ਹੈਗਾ ਜਿੱਥੇ ਉਹ ਬੈਠ ਕੇ ਸਰਕਾਰ ਬਾਰੇ ਜਾਂ ਸਰਕਾਰ ਦੇ ਤੰਤਰ ਬਾਰੇ ਜਾਂ ਸਰਕਾਰ ਦੀ ਪ੍ਰਣਾਲੀ ਨੀਤੀਆਂ ਬਾਰੇ ਕੋਈ ਗੱਲ ਕਰ ਸਕਣ। ਜਾਂ ਐਂ ਕਹਿ ਲਓ ਕਿ ਨਵਜੋਤ ਸਿੰਘ ਸਿੱਧੂ ਫਿਲਹਾਲ ਇੱਕ ਤਰ੍ਹਾਂ ਨਾਲ ਵਿਹਲੇ ਬਿਠਾਏ ਹੋਏ ਨੇ ਕੈਪਟਨ ਅਮਰਿੰਦਰ ਸਿੰਘ ਨੇ। ਨਵਜੋਤ ਸਿੰਘ ਸਿੱਧੂ ਕੋਲ ਕੋਈ ਫਿਲਹਾਲ ਰਾਹ ਵੀ ਨਹੀਂ ਹੈ ਜਿਹੜਾ ਅਖਤਿਆਰ ਕਰਨ ਕਾਂਗਰਸ ਦੇ ਲਈ, ਕਾਂਗਰਸ ਦੇ ਵਿੱਚ ਰਹਿ ਕੇ ਜਾਂ ਕਾਂਗਰਸ ਤੋਂ ਬਾਹਰ ਹੋਣ ਦਾ ਜਾਂ ਕੋਈ ਏਦਾਂ ਦਾ ਉਹਨਾਂ ਦਾ ਮਨ ਨਹੀਂ ਬਣ ਰਿਹਾ ਇੱਕ ਤਰ੍ਹਾਂ ਦਾ, ਜਿਹੜਾ ਡਿਸੀਜਨ ਇੱਕਦਮ ਲੈ ਲੈਣਾ ਹੋਊ ਵੀ ਆਹ ਗੱਲ ਹੋਊਗੀ ਤਾਂ ਹੋਊਗੀ। ਵੇਟ ਕੀਤੀ ਜਾ ਰਹੀ ਹੈ, ਵੇਟ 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 ਕਰਕੇ ਇੰਤਜ਼ਾਰ ਕਰਕੇ ਆਹ ਸਮਾਂ ਆ ਗਿਆ ਕਿ ਸਰਕਾਰ ਜਿਹੜੀ ਹੈਗੀ ਉਹ ਆਪਣਾ ਕਾਰਜਕਾਲ ਪੂਰਾ ਕਰਨ ਜਾ ਰਹੀ ਹੈ। ਤੇ ਨਵਜੋਤ ਸਿੰਘ ਸਿੱਧੂ ਜਿਹੜਾ ਆਪਾਂ ਪਹਿਲਾਂ ਕਹਿੰਦੇ ਸੀ ਕਿ ਬੜਾ ਇਮਾਨਦਾਰ ਬੰਦਾ, ਇਮਾਨਦਾਰੀ ਨਾਲ ਕੰਮ ਕਰ ਰਿਹਾ, ਸਰਕਾਰ ਦੇ ਵਿੱਚ ਬੈਠਾ ਹੈ, ਤੇ ਬੜੇ ਮਾਫੀਆ ਨਾਲ ਦੇ ਜਿਹੜੇ ਘਪਲੇ ਸੀ, ਘਟਾਲੇ ਸੀ, ਜਾਂ ਮਾਫੀਆ ਕਿਵੇਂ ਪੈਸਾ ਕਮਾ ਰਿਹਾ, ਕਿਵੇਂ ਪੰਜਾਬ ਨੂੰ ਠੱਗ ਰਿਹਾ, ਜਾਂ ਨਸ਼ੇ ਬਾਰੇ ਜਾਂ ਹੋਰ ਭ੍ਰਿਸ਼ਟਾਚਾਰ ਬਾਰੇ ਗੱਲਾਂ ਕਰਦਾ ਹੈ, ਤਾਂ ਉਹ ਜਿਹੜਾ ਸਮਾਂ ਗੱਲਾਂ ਕਰਨ ਵਾਲਾ ਸੀ ਜਾਂ ਕਾਰਵਾਈ ਕਰਨ ਵਾਲਾ ਸੀ ਉਹ ਸਮਾਂ ਲੰਘਾ ਚੁੱਕੇ ਨੇ ਨਵਜੋਤ ਸਿੰਘ ਸਿੱਧੂ। ਹੁਣ ਤਾਂ ਲੜਾਈ ਸਿਰਫ ਜਿਹੜੀ ਰਹੂਗੀ ਜਾਂ ਹੁਣ ਰਹੇਗੀ ਜਾਂ ਹੁਣ ਹੋਣੀ ਹੈ ਜਾਂ ਹੋ ਰਹੀ ਹੈ ਲੜਾਈ, ਉਹ ਸਾਰੀ ਕੁਰਸੀ ਦੀ ਲੜਾਈ ਆ। ਇਹਨੂੰ ਆਪਾਂ ਇਹ ਗੱਲ ਨਹੀਂ ਕਰ ਸਕਦੇ ਕਿ ਨਵਜੋਤ ਸਿੰਘ ਸਿੱਧੂ ਇਹਦੇ ਵਿੱਚ ਫਿਲਹਾਲ ਕੁਛ ਪੰਜਾਬ ਦਾ ਭਲਾ ਸੋਚ ਰਹੇ ਹੋਣਗੇ। ਫਿਲਹਾਲ ਉਹਨਾਂ ਨੂੰ ਆਪਣੀ ਪਈ ਹੈ ਕਿ ਉਹਨਾਂ ਨੂੰ ਆਪਣੀ ਕੋਈ ਜ਼ਮੀਨ ਮਿਲੇ, ਆਪਣੀ ਕੋਈ ਥਾਂ ਮਿਲੇ, ਆਪਣੀ ਕੋਈ ਕੁਰਸੀ ਮਿਲੇ ਜਿੱਥੇ ਬੈਠ ਕੇ ਕੋਈ ਉਹ ਆਜ਼ਾਦੀ ਨਾਲ ਆਪਣਾ ਫੈਸਲਾ ਲੈ ਸਕੇ ਕੋਈ। ਫਿਲਹਾਲ ਉਹ ਜਿਹੜੀ ਸਥਿਤੀ ਹੈ ਜਿਹੜੀ ਉਹਨੂੰ ਕਲੀਅਰ ਕਰਨ ਵਾਸਤੇ ਵਾਰ ਵਾਰ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨਾਲ ਇੱਕ ਦੋ ਮੀਟਿੰਗਾਂ ਹੋਈਆਂ ਨੇ ਜਾਂ ਵਾਰ ਵਾਰ ਹਾਈਕਮਾਂਡ ਕੋਲ ਜਾਣਾ ਪੈਂਦਾ ਜਾਂ ਹਰੀਸ਼ ਰਾਵਤ ਜਿਹੜਾ ਕੜੀ ਦਾ ਕੰਮ ਕਰ ਰਿਹਾ ਸੀ
मिलना पैंदा जां उह आप इहनां कोल आके गलबात करदे आ। सो उह चीज़ां जिहड़ियां सारियां सीगियां फिलहाल सिद्धू दी जिहड़ी सांझ है कांग्रेस नाल बणाई रखण दे विच कह लो कि कड़ी का कम कर रहे हैं जां इहनूं जोड़िया जा रहा कि सांझ बनी रहे सिद्धू कितने बाहर ना हो जाए सिद्धू कोई नवी पार्टी ना बना ले जां सिद्धू किसी होर दल नाल ना रल जाए जां सिद्धू की जिहड़ी आह नाराजगी है ਇਹ ਪੰਜਾਬ ਦੇ ਵਿੱਚ ਕਾਂਗਰਸ ਨੂੰ ਕੋਈ ਨੁਕਸਾਨ ਪਹੁੰਚਾਵੇ। ਸੋ ਇਹ ਚੀਜ਼ਾਂ ਦੇ ਉੱਪਰ ਹੀ ਚਰਚਾ ਹੋਣੀ ਹੈ ਕਿ ਸਿੱਧੂ ਨੂੰ ਕਿਵੇਂ ਨੇੜੇ ਲਾ ਕੇ ਰੱਖਣਾ, ਸਿੱਧੂ ਨੂੰ ਕਿਵੇਂ ਗੋਲੀ ਦੇ ਕੇ ਰੱਖਣੀ ਹੈ, ਸਿੱਧੂ ਨੂੰ ਕਿਵੇਂ ਕੈਪਟਨ ਅਮਰਿੰਦਰ ਦੀ ਅਗਵਾਈ ਦੇ ਵਿੱਚ ਤੋਰਨਾ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਲਾਂਭੇ ਕਰਨਾ ਫਿਲਹਾਲ ਦੀ ਘੜੀ ਵਿੱਚ ਕਾਂਗਰਸ ਦੇ ਵੱਸ ਦੀ ਗੱਲ ਨਹੀਂ ਹੈਗੀ। ਜੋ ਪ੍ਰਾਪਤੀਆਂ ਨਾ ਕੈਪਟਨ ਅਮਰਿੰਦਰ ਸਿੰਘ ਨੇ ਕੀਤੀਆਂ ਨੇ ਕਾਂਗਰਸ ਦੇ ਲਈ, ਪੰਜਾਬ ਦੇ ਲਈ ਨੀ ਮੈਂ ਗੱਲ ਕਰ ਰਿਹਾ, ਪੰਜਾਬ ਦੇ ਲੋਕਾਂ ਦੇ ਲਈ ਗੱਲ ਨਹੀਂ ਕਰ ਰਿਹਾ, ਜੋ ਕਾਂਗਰਸ ਲਈ ਕਰਕੇ ਦਿੱਤੀਆਂ ਨੇ ਉਹਨਾਂ ਨੂੰ ਨਜ਼ਰ ਅੰਦਾਜ਼ ਕਰਨਾ ਕਾਂਗਰਸ ਹਾਈ ਕਮਾਂਡ ਦੇ ਲਈ ਬਸ ਦੀ ਗੱਲ ਨਹੀਂ ਹੈਗੀ। ਜਾਂ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਤੇ ਵੀ ਸਵਾਲ ਉੱਠਦੇ ਆ ਕਿ ਜਿਹੜਾ ਬੰਦਾ ਆਪਣੇ ਸਿਆਸੀ ਭਵਿੱਖ ਦਾ ਫੈਸਲਾ ਖੁਦ ਨਹੀਂ ਕਰ ਸਕਦਾ ਉਹ ਹਾਈ ਕਮਾਂਡ ਤੇ ਨਿਰਭਰ ਹੈ, ਕਿ ਉਹ ਪੰਜਾਬ ਦਾ ਫੈਸਲਾ ਕਰ ਸਕਦਾ, ਪੰਜਾਬ ਨੂੰ ਉਹ ਸੰਭਾਲ ਸਕਦਾ। ਹਾਂ ਮੈਂ ਇਹੀ ਗੱਲ ਕਰਨ ਲੱਗਿਆ ਸੀ ਕਿ ਜਿਹੜੇ ਜੇ ਜੇ ਫੈਸਲਾ ਡਿਸੀਜਨ ਲੈਣਾ ਆ ਸਿੱਧੂ ਨੇ ਤਾਂ ਹੁਣ ਨੂੰ ਲਿਆ ਜਾ ਸਕਦਾ ਸੀਗਾ ਜਦੋਂ ਉਹਨੂੰ ਕਾਂਗਰਸ ਸਰਕਾਰ ਨੇ ਜਦੋਂ ਉਦੋਂ ਉਹਦਾ ਅਹੁਦਾ ਲੈ ਲਿਆ ਸੀਗਾ, ਉਹਦੀ ਬਦਲੀ ਕਰਤੀ ਸੀ, ਕੋਈ ਹੋਰ ਮਹਿਕਮਾ ਦੇਤਾ ਸੀਗਾ, ਉਦੋਂ ਹੀ ਡਿਸੀਜਨ ਲੈਣਾ ਪੜਦਾ ਸੀਗਾ, ਨਾਲ ਦੀ ਨਾਲ ਡਿਸੀਜਨ ਲੈ ਲੈਂਦਾ ਉਹ। ਹੁਣ ਕਈਆਂ ਦੇ ਐਕਚੁਅਲੀ ਪਤਾ ਕੀ ਹੈ, ਨਵਜੋਤ ਸਿੰਘ ਸਿੱਧੂ ਇਕੱਲਾ ਬੰਦਾ ਨੀ ਜਿਹੜਾ ਆਪ ਡਿਸੀਜਨ ਲੈ ਰਿਹਾ ਹੋਵੇ, ਉਹਦੇ ਪਿੱਛੇ ਹੋਰ ਵੀ ਬਥੇਰੇ ਨੇ, ਖਾਸ ਕਰ ਉਹਦੇ ਜਿਹੜੇ ਜਿਹਨਾਂ ਨੂੰ ਸਿਆਸੀ ਗੁਰੂ ਕਹਿੰਦਾ ਜਾਂ ਜਿਹਨਾਂ ਦੀ ਮੰਨਦਾ ਉਹ ਗੱਲਾਂ ਕਰਦਾ ਜਾਂ ਜਿਹਨਾਂ ਦੇ ਕਹੇ ਤੋਂ ਕੋਈ ਧਾਰਮਿਕ ਰਸਮਾਂ ਜਾਂ ਧਾਰਮਿਕ ਕੋਈ ਏਦਾਂ ਦੇ ਕੰਮ ਕਰਦਾ ਜਿੱਦਾਂ ਕੋਈ ਵੀ ਪਾਠ ਪੂਜਾ ਕਰਾਉਣੀ ਜਾਂ ਹੋਰ ਕੁਛ ਕਰਨਾ ਏਦਾਂ ਦੀਆਂ, ਉਹਨਾਂ ਦੇ ਆਖੇ ਵੀ ਲੱਗ ਕੇ ਚੱਲਦਾ। ਸੋ ਉਹਨਾਂ ਉਹ ਕਦੋਂ ਚਾਹੁੰਦੇ ਨੇ ਕਿ ਸਾਡੇ ਕੋਲੋਂ ਸਾਡੇ ਜਿਹੜਾ ਸਾਡਾ ਕਲਾਇੰਟ ਹੈ ਉਹਨਾਂ ਦਾ ਤਾਂ ਕਲਾਇੰਟ ਇੱਕ ਤਰ੍ਹਾਂ ਨਾਲ ਉਹ ਵੱਖ ਹੋ ਕੇ ਚੱਲੇ ਤੇ ਆਪਣੇ ਫੈਸਲੇ ਆਪ ਲੈ ਕੇ ਕੋਈ ਪ੍ਰਾਪਤੀ ਕਰ ਲਵੇ। ਸੋ ਉਹਨਾਂ ਦੇ ਵਿੱਚ ਵੀ ਉਲਝਿਆ ਹੋਇਆ ਹੈ ਸਿੱਧੂ, ਆਪਣੇ ਜਿਹੜੇ ਨਾਲ ਆਪਦੇ ਬੰਦੇ ਨੇ ਉਹਨਾਂ ਦੇ ਵਿੱਚ ਵੀ ਉਲਝਿਆ, ਖਾਸ ਕਰ ਪੰਜਾਬ ਦੀ ਸਥਿਤੀ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਸੁਖਵਿੰਦਰ ਜੀ, ਫਿਲਹਾਲ ਦੀ ਘੜੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨਾਲ ਤੁਰਨ ਵਾਲਾ ਕੋਈ ਏਦਾਂ ਦਾ ਪਾਕ ਸਾਹਿਬ ਬੰਦਾ ਨਹੀਂ ਹੈ, ਇੱਕ ਦੋ ਬੰਦੇ ਦੋ ਚਾਰ ਬੰਦੇ ਜਾਂ ਹੋਣਗੇ ਏਦਾਂ ਦੇ ਜਿਹੜੇ ਉਹਦੇ ਨਾਲ ਤੁਰਨ ਨੂੰ ਤਿਆਰ ਨੇ ਤੇ ਪਾਕ ਸਾਫ਼ ਬੰਦੇ ਨੇ, ਪਰ ਰਾਜਨੀਤਿਕ ਤੌਰ ਤੇ ਜੇ ਤੁਰਨ ਦੀ ਗੱਲ ਕੀਤੀ ਜਾਵੇ ਬਾਕੀ ਸਾਰੇ ਇਹਦੇ ਨਾਲ ਹੱਥ ਮਿਲਾਉਣ ਨੂੰ ਤਿਆਰ ਨੇ, ਕਿਉਂਕਿ ਉਹਨੂੰ ਪਤਾ ਕਿ ਇਹਦੀ ਪੰਜਾਬ ਦੇ ਵਿੱਚ ਚਲੋ ਲੋਕਾਂ ਦੇ ਵਿੱਚ ਕੁਛ ਨਾ ਕੁਛ ਇਹਦੇ ਲੋਕਾਂ ਦੇ ਮਨਾਂ ਦੇ ਵਿੱਚ ਘਰ ਕੀਤੀ ਹੋਈ ਗੱਲ ਹੈਗੀ ਹੈ, ਕਰਤਾਰਪੁਰ ਸਾਹਿਬ ਲਾਂਘੇ ਕਰਕੇ ਕਹਿ ਲਓ ਜਾਂ ਭ੍ਰਿਸ਼ਟਾਚਾਰ ਕਰਕੇ ਕਹਿ ਲਓ। ਸੋ ਉਹ ਰਾਜਨੀਤਿਕ ਬੰਦੇ ਸਿੱਧੂ ਦਾ ਫਾਇਦਾ ਚੱਕ ਸਕਦੇ ਨੇ ਪਰ ਸਿੱਧੂ ਉਹਨਾਂ ਦਾ ਫਾਇਦਾ ਨਹੀਂ ਚੱਕ ਸਕਦਾ ਛੇਤੀ ਕਰਕੇ ਰਾਜਨੀਤੀ ਦੇ ਵਿੱਚ ਛੇਤੀ ਕਰਕੇ ਪੈਰ ਜਮਾਉਣਾ ਇਕੱਲੇ ਬੰਦੇ ਲਈ ਬਹੁਤ ਔਖਾ ਹੈ। ਜੇ ਕਿਤੇ ਬਾਈ ਚਾਂਸ ਇਹ ਇਕੱਲੇ ਤੌਰ ਤੇ ਤੁਰ ਵੀ ਲੈਂਦਾ, ਇੰਡੀਪੈਂਡੈਂਟ ਪਾਰਟੀ ਲੈ ਕੇ ਕੋਈ ਆਪਣੀ ਤੁਰ ਵੀ ਪੈਂਦਾ ਹੈ ਤਾਂ ਬਾਕੀ ਸਾਰੀਆਂ ਤਾਕਤਾਂ ਨੂੰ ਹਰਾਉਣ ਲਈ ਇਹਨੂੰ ਕਹਿ ਲਓ ਘਸਾਉਣ ਦੇ ਲਈ ਜਾਂ ਜੀਰੋ ਕਰਨ ਦੇ ਲਈ ਬਰਾਬਰ ਆ ਕੇ ਖੜ ਜਾਣਗੀਆਂ ਜਾਂ ਖੜੀਆਂ ਨੇ ਕਹਿ ਲਓ। ਇਹ ਕਦੋਂ ਵੱਖ ਹੋਏ ਨੇ ਕਾਂਗਰਸ ਅਕਾਲੀ ਜਾਂ ਹੋਰ ਜਿਹੜੇ ਪੋਲੀਟੀਸ਼ੀਅਨ ਨੇ ਕਦੋਂ ਵੱਖ ਹੋਏ ਨੇ, ਇਹਨਾਂ ਦੀ ਅੰਦਰੋਂ ਤਾਂ ਸਾਂਝ ਇੱਕੋ ਹੀ ਆ, ਜਦੋਂ ਆਉਂਦੇ ਨੇ ਸੱਤਾ ਚ ਉਦੋਂ ਦੂਜੀਆਂ ਪਾਰਟੀਆਂ ਦਾ ਵਿਰੋਧ ਕਰਕੇ ਆਉਂਦੇ ਨੇ, ਜਦੋਂ ਸੱਤਾ ਚ ਜਾਣਾ ਹੁੰਦਾ ਇਹਨਾਂ ਨੇ ਸੱਤਾ ਪਤਾ ਲੱਗਦਾ ਕਿ ਹੁਣ ਦੂਜੀ ਪਾਰਟੀਆਂ ਦਾ ਉਦੋਂ ਹੱਥ ਮਿਲਾ ਲੈਂਦੇ ਨੇ, ਇਕੱਠੇ ਹੋ ਜਾਂਦੇ ਨੇ। ਕੋਈ ਦੇਖਿਆ ਕਿਤੇ ਪੰਜਾਬ ਦੇ ਵਿੱਚ ਕੋਈ ਐਸੀ ਮਿਸਾਲ ਹੈ ਵੀ ਕਿਸੇ ਨੇ ਕਿਸੇ ਦੂਜੀ ਪਾਰਟੀ ਦੇ ਬੰਦੇ ਨੂੰ ਜਿਹਨਾਂ ਨੇ ਘਪਲੇ ਕੀਤੇ ਹੋਣ, ਮਾਫੀਏ ਚਲਾਏ ਹੋਣ ਜਾਂ ਚਾਹੇ ਕਿੱਡਾ ਵੱਡਾ ਵੀ ਅਪਰਾਧ ਕੀਤਾ ਹੋਵੇ, ਕਿਤੇ ਸਜ਼ਾ ਦਵਾਈ ਹੋਵੇ ਕਿਸੇ ਸਰਕਾਰ ਨੇ ਜਾਂ ਵੱਡੇ ਬੰਦੇ ਨੂੰ ਹੱਥ ਪਾ ਕੇ ਕਹਿਤਾ ਹੋਵੇ ਹਾਂ ਬਸ ਇਸ ਤੋਂ ਬਾਅਦ ਉਹਨਾਂ ਦਾ ਕੈਰੀਅਰ ਖਤਮ ਕਰਤਾ, ਨਹੀਂ ਐਦਾ ਕਿਤੇ ਹੋਇਆ ਤਾਂ ਹੀ ਹੋਣਾ। ਲੋਕ ਸੋਚਦੇ ਨੇ ਕਿ ਜੇਕਰ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਹੀ ਰਹਿੰਦੇ ਆ ਪਰ ਸਿਆਸੀ ਭਵਿੱਖ ਉਹਨਾਂ ਦਾ ਦੱਬਿਆ ਜਾਊਗਾ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਉੱਪਰ ਉੱਠ ਨਹੀਂ ਦੇਣਗੇ, ਉਹ ਲੋਕ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਕੁਝ ਵੱਖਰਾ ਐਕਸ਼ਨ ਲੈਣ, ਵੱਖ ਵੱਖ ਜਥੇਬੰਦੀਆਂ ਵੱਖ ਵੱਖ ਪਾਰਟੀਆਂ ਵੀ ਇਹੀ ਗੱਲ ਚਾਹੁੰਦੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਕੋਈ ਕਾਂਗਰਸ ਤੋਂ ਬਾਹਰ ਆ ਕੇ ਕੋਈ ਵੱਡਾ ਐਕਸ਼ਨ ਲੈਣ, ਅਸੀਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ, ਜਿਵੇਂ ਢੀਂਡਸਾ ਗਰੁੱਪ, ਬ੍ਰਹਮਪੁਰਾ ਗਰੁੱਪ, ਸੁਖਪਾਲ ਖਹਿਰਾ, ਬੈਂਸ ਬ੍ਰਦਰ, ਪ੍ਰਗਟ ਸਿੰਘ, ਧਰਮਵੀਰ ਗਾਂਧੀ, ਸੁੱਚਾ ਸਿੰਘ ਚੋਡੇਵਰ, ਇਹ ਬਹੁਤ ਸਾਰੇ ਲੀਡਰ ਉਹਨਾਂ ਨੂੰ ਬੁਲਾਵਾ ਦੇ ਰਹੇ ਨੇ, ਆਮ ਲੋਕ ਵੀ ਇਹੀ ਗੱਲ ਚਾਹ ਰਹੇ ਨੇ, ਪਰ ਨਵਜੋਤ ਸਿੰਘ ਸਿੱਧੂ ਕਾਂਗਰਸ ਹਾਈ ਕਮਾਂਡ ਦੇ ਆਲੇ ਦੁਆਲੇ ਗੇੜੇ ਦੇ ਰਹੇ ਨੇ, ਕੁਰਸੀ ਦੇ ਆਲੇ ਦੁਆਲੇ ਗੇੜੇ ਦੇ ਰਹੇ ਨੇ, ਕੀ ਲੱਗਦਾ ਕੀ ਹੈ ਵੀ ਜੇ ਕਾਂਗਰਸ ਦੇ ਵਿੱਚ ਸਿੱਧੂ ਰਹਿ ਵੀ ਗਏ, ਜੇ ਅੱਜ ਹਾਈ ਕਮਾਂਡ ਜੇਕਰ ਮਿੱਠੀ ਗੋਲੀ ਦੇ ਕੇ ਕਾਂਗਰਸ ਦੇ ਵਿੱਚ ਸਿੱਧੂ ਨੂੰ ਰੱਖ ਲੈਂਦੀ ਹੈ, ਕੀ ਲੱਗਦਾ ਕਿ ਸਿਆਸੀ ਭਵਿੱਖ ਉੱਪਰ ਉੱਠ ਪਾਏਗਾ? ਜਿਸ ਤਰੀਕੇ ਨਾਲ ਲੋਕ ਕਹਿੰਦੇ ਆ ਕਾਂਗਰਸ ਦੇ ਵਿੱਚ ਰਹਿ ਕੇ ਨਵਜੋਤ ਸਿੱਧੂ ਜੀਰੋ ਹੋ ਜਾਊਗਾ, ਕੀ ਵਾਕਈ ਉਹ ਗੱਲ ਸਹੀ ਹੈ? ਦੇਖੋ ਪਾਰਟੀ ਕੋਈ ਵੀ ਹੋਵੇ ਨਾ, ਰਾਜਨੀਤਿਕ ਪਾਰਟੀ ਜਿਹੜੀ ਦਲ ਹੁੰਦੇ ਨੇ ਸਿਆਸੀ, ਇਹ ਬੰਦੇ ਦੀ ਉਦੋਂ ਹੀ ਕਦਰ ਪਾਉਂਦੇ ਨੇ ਜਦੋਂ ਲੰਮਾ ਸਮਾਂ ਬੰਦਾ ਪਾਰਟੀ ਨਾਲ ਜੁੜਿਆ ਰਹੇ।
एक गल मनण योग है, चाहे खासकर जिहड़ियां नैशनल पार्टियां ने जिद्दां वड्डियां पार्टियां ने ਇਹ ਬੰਦੇ ਦੀ ਉਦੋਂ ਹੀ ਕਦਰ ਪਾਉਂਦੀਆਂ ਨੇ ਜਦੋਂ ਲੰਮਾ ਸਮਾਂ ਬੰਦਾ ਪਾਰਟੀ ਨਾਲ ਜੁੜ ਕੇ ਕੰਮ ਕਰ ਰਿਹਾ ਹੋਵੇ, ਖਾਸ ਕਰ ਏਡੇ ਵੱਡੇ ਅਹੁਦੇ ਦੇ ਜਿੱਥੇ ਕਹਿ ਸਕਦੇ ਹਾਂ ਕਿ ਸਿੱਧਾ ਹਾਈਕਮਾਂਡ ਹੱਥ ਦੇ ਕੇ ਲੈ ਕੇ ਆ ਰਹੀ ਹੈ, ਬੰਦੇ ਨੂੰ ਆਪਣਾ ਹੱਥ ਫੜ ਕੇ ਪਾਰਟੀ ਦੇ ਵਿੱਚ ਜੁਆਇਨ ਕਰਾ ਰਹੇ ਹੈ, ਹਾਈਕਮਾਂਡ ਦੇ ਜਿਹੜੇ ਸਿਰੇ ਦੇ ਆਪਾਂ ਅਹੁਦਿਆਂ ਤੇ ਬੈਠੇ ਨੇ ਬੰਦੇ ਉਹ ਨਾਲ ਲੈ ਕੇ ਤੁਰ ਰਹੇ ਨੇ ਬੰਦੇ ਨੂੰ, ਉਹ ਫਿਰ ਕਿਤੇ ਨਾ ਕਿਤੇ ਜਾ ਕੇ ਇਹ ਨਾਲ ਇਹ ਵੀ ਦੇਖਦੇ ਨੇ ਕਿ ਇਹ ਬੰਦਾ ਹਮੇਸ਼ਾ ਹੀ ਪਹਿਲਾਂ ਕੁਰਸੀ ਦੀ ਭਾਲ ਕਰਕੇ ਜੇ ਸਾਡੇ ਨਾਲ ਆਇਆ ਤੇ ਹੁਣ ਜੇ ਇਹਨੂੰ ਦਿੱਤਾ ਵੀ ਹੈਗਾ ਤਾਂ ਹੁਣ ਪਾਰਟੀ ਵਿਰੁੱਧ ਕਾਰਵਾਈਆਂ ਕਰੀ ਜਾ ਰਹੇ ਹੈ। ਸੋ ਉਹ ਚੀਜ਼ਾਂ ਵੀ ਇੱਕ ਮਾਇਨੇ ਰੱਖਦੀਆਂ ਨੇ। ਜੇ ਸਿੱਧੂ ਅੱਜ ਤਰਲੋ ਮੱਛੀ ਹੋ ਰਿਹਾ, ਇੱਕਦਮ ਪਹਿਲਾਂ ਬੀਜੇਪੀ ਤੋਂ ਆ ਕੇ ਕਾਂਗਰਸ 'ਚ ਵੜਿਆ, ਕਾਂਗਰਸ ਦੇ ਵਿੱਚ ਆ ਕੇ ਸੀਨੀਅਰ ਆਗੂਆਂ ਨੂੰ ਪਿੱਛੇ ਛੱਡ ਕੇ ਅੱਗੇ ਆ ਗਿਆ, ਹੁਣ ਡਿਪਟੀ ਸੀਐਮ ਜਾਂ ਪ੍ਰਧਾਨਗੀ ਦੀ ਮੰਗ ਵੱਡੀ ਵੱਡਾ ਉਹਦਾ ਇਹ ਵੱਡੀ ਮੰਗ ਹੈ ਇਹ ਕਿ ਇੱਕਦਮ ਆ ਕੇ ਪਾਰਟੀ ਦੇ ਵਿੱਚ ਉਹ ਸਿਖਰਲੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੋਣ ਦੀ ਚਾਹ ਰੱਖਣੀ ਵੱਡੀ ਗੱਲ ਹੈ। ਬਾਕੀ ਲੀਡਰਾਂ ਨੂੰ ਕਿਵੇਂ ਪਾਰਟੀ ਮਨਾਉਗੀ, ਕਿਵੇਂ ਉਹਨਾਂ ਨੂੰ ਸੈਟੀਸਫਾਈ ਕਰੂਗੀ? ਪਰ ਗੱਲ ਇਹ ਆ ਕਿ ਕਹਿੰਦੇ 98-99 ਦੇ ਵਿੱਚ ਜਿਹੜਾ ਹੈਗਾ ਕਿ ਇਹਨਾਂ ਨੂੰ ਇਹਨੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਪਾਰਟੀ ਜੁਆਇਨ ਕੀਤੀ ਸੀ ਜੇ ਮੈਂ ਗਲਤ ਨਹੀਂ ਹਾਂ ਤਾਂ 98-99 ਇਹ ਗੱਲ ਕਹੀ ਜਾ ਰਹੀ ਹੈ, ਹੋ ਸਕਦਾ ਕਿ ਇੱਕ ਅੱਧਾ ਸਾਲ ਅੱਗੇ ਪਿੱਛੇ ਹੋਵੇ। ਤਾਂ ਉਹਨਾਂ ਨੂੰ ਵੀ ਤਾਂ 2 ਦੇ ਵਿੱਚ ਆ ਕੇ 2002 ਦੇ ਵਿੱਚ ਆ ਕੇ ਮੁੱਖ ਮੰਤਰੀ ਬਣਾ ਹੀ ਦਿੱਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ। ਦੇਖੋ ਕੈਪਟਨ ਅਮਰਿੰਦਰ ਸਿੰਘ ਜਦੋਂ ਕਿ ਉਦੋਂ ਮੁਖਾਲਫਤ ਵੀ ਬਹੁਤ ਸੀਗੀ, ਜਿਹੜੇ ਬੀਬੀ ਰਜਿੰਦਰ ਕੌਰ ਭੱਠਲ ਉਹ ਉਦੋਂ ਬਹੁਤ ਜ਼ਿਆਦਾ ਉੱਚੇ ਕੱਦ ਰੱਖਦੇ ਸੀਗੇ ਕਾਂਗਰਸ ਦੇ ਵਿੱਚ। ਮੈਂ ਉਹੀ ਗੱਲ ਕਰਦਾ ਵੀ ਜਦੋਂ ਕਿਸੇ ਨੂੰ ਹੱਥ ਫੜ ਕੇ ਲੈ ਕੇ ਆਉਂਦੇ ਨਾ ਬੰਦਾ, ਤੇ ਐਡੇ ਵੱਡੇ ਹਾਈਕਮਾਂਡ ਦੇ ਉੱਚੇ ਅਹੁਦੇ ਵਾਲੇ ਬੰਦੇ ਲੈ ਕੇ ਆਉਂਦੇ ਨੇ ਤਾਂ ਪਿਛਲਾ ਭਵਿੱਖ ਵੀ ਦੇਖਦੇ ਨੇ। ਹੁਣ ਜੇ ਨਵਜੋਤ ਸਿੰਘ ਸਿੱਧੂ ਦਾ ਰਾਜਸੀ ਕੈਰੀਅਰ ਦੇਖਿਆ ਜਾਵੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਡਾ ਕੁ ਵੱਡਾ ਕੈਰੀਅਰ ਹੈਗਾ ਰਾਜਸੀ ਤੌਰ ਤੇ ਦਾ, ਤੇ ਕਿੰਨੇ ਕੁ ਕਿੰਨੀਆਂ ਕੁ ਐ ਕਹਿ ਲਓ ਕਿ ਵਿਧਾਨ ਸਭਾ ਜਾਂ ਲੋਕ ਸਭਾ ਸੀਟਾਂ ਦੇ ਵਿੱਚ ਇਹਨਾਂ ਦਾ ਯੋਗਦਾਨ ਰਿਹਾ ਜਾਂ ਕਿੰਨੀ ਕਿੰਨੇ ਲੰਮਾ ਸਮਾਂ ਇਹ ਰਾਜਨੀਤੀ ਵਿੱਚ ਵਿਚਰਦੇ ਆਏ ਨੇ ਇਹ ਵੀ ਦੇਖਣਾ ਪੈਂਦਾ। 4 ਵਾਰੀ ਐਮਪੀ ਰਹਿ ਚੁੱਕੇ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸ਼ਮੂਲੀਅਤ ਹੋਈ ਆ ਉਦੋਂ ਸਮਾਂ ਹੋਰ ਸੀ, ਅੱਜ ਸਮਾਂ ਕਿਉਂਕਿ ਅੱਜ ਕਾਂਗਰਸ ਪਾਰਟੀ ਕੋਲ ਇੱਕ ਤਾਕਤਵਰ ਕਹਿ ਲਓ ਲੀਡਰ ਹੈ ਜਿਹੜਾ ਬਕਾਇਦਾ ਤੌਰ ਤੇ ਕਾਂਗਰਸ ਪਾਰਟੀ ਨੂੰ ਪੇ ਕਰ ਰਿਹਾ, ਜੋ ਕਾਂਗਰਸ ਪਾਰਟੀ ਨੂੰ ਚਾਹੀਦਾ ਇੱਕ ਸੂਬੇ ਤੋਂ ਉਹ ਲੈ ਕੇ ਦੇ ਰਿਹਾ। ਕਾਂਗਰਸ ਪਾਰਟੀ ਕੋਲ ਇਸ ਆਗੂ ਨੂੰ ਹਟਾਉਣ ਦਾ ਕੋਈ ਜ਼ਰੀਆ ਨਹੀਂ, ਕੋਈ ਕਾਰਨ ਨਹੀਂ ਹੈ। ਉਹ ਉਸ ਟਾਈਮ ਕਾਰਨ ਬਥੇਰੇ ਹੋ ਸਕਦੇ ਨੇ ਹੋਣ, ਤੇ ਅੱਜ ਦੇ ਡੇਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਉਣ ਦੇ ਪਿੱਛੇ ਕੋਈ ਕਾਰਨ ਤਾਂ ਹੋਏਗਾ ਨਾ। ਐਵੇਂ ਲੋਕਾਂ ਦੀ ਨਾਰਾਜ਼ਗੀ ਤਾਂ ਨਹੀਂ ਲਈ ਜਾ ਸਕਦੀ ਜੇ ਏਡੀ ਵੱਡੇ ਲੈਵਲ ਦੇ ਉੱਤੇ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਔਰ ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ, ਫਿਰ ਲੋਕ ਸਭਾ ਚੋਣਾਂ ਜਿੱਤੀਆਂ, ਪਿੱਛੇ ਹੁਣ ਮਿਊਂਸੀਪਲ ਚੋਣਾਂ ਹੋਈਆਂ ਉਹ ਵੀ ਜਿੱਤ ਲਈਆਂ, ਤੇ ਆ ਸਾਰਾ ਕੁਛ ਜੇ ਕਵਰ ਕਰਦਾ ਆ ਰਿਹਾ ਬੰਦਾ ਤਾਂ ਉਹਨੂੰ ਕਿਸ ਕਾਰਨ ਨਾਲ ਹਾਈਕਮਾਂਡ ਨੂੰ ਕੀ ਚਾਹੀਦਾ ਹੁੰਦਾ? ਹਾਈਕਮਾਂਡ ਤਾਂ ਸੀਟਾਂ ਚਾਹੀਦੀਆਂ ਨੇ ਤੇ ਸੀਟਾਂ ਲੈ ਕੇ ਦੇ ਰਿਹਾ, ਤੇ ਉਹ ਫਿਰ ਉਹਨੂੰ ਪਿੱਛੇ ਲਾਂਭੇ ਕਿਵੇਂ ਕਰਨਗੇ? ਜੇ ਸਿੱਧੂ ਨੂੰ ਲਿਆਉਣਗੇ ਤਾਂ ਸਿੱਧੂ ਨੂੰ ਕੀ, ਸਿੱਧੂ ਕੀ ਇਸ ਤਰ੍ਹਾਂ ਦਾ ਦੇਊਗਾ ਕਾਂਗਰਸ ਪਾਰਟੀ ਨੂੰ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਦਿੱਤਾ, ਜਾਂ ਇਸ ਤਰ੍ਹਾਂ ਦੀ ਕੀ ਡਿਮਾਂਡ ਹੋਊਗੀ ਹਾਈਕਮਾਂਡ ਦੀ ਜਿਹੜਾ ਸਿੱਧੂ ਹੀ ਦੇ ਸਕਦਾ? ਸੀਟਾਂ ਹੀ ਹੋਣਗੀਆਂ, ਸੀਟਾਂ ਵਾਲਾ ਕਹਿੰਦਾ ਮੈਂ ਦੇ ਰਿਹਾ ਤੁਹਾਨੂੰ, ਹੋਰ ਕੀ ਚਾਹੀਦਾ? ਅਗਲੀ ਵਾਰੀ ਫੇਰ ਮੈਂ ਸੀਟਾਂ ਲੈ ਕੇ ਦਊਂਗਾ, ਵਾਅਦਾ ਕਰਕੇ ਜਾ ਰਿਹਾ। ਅਗਲਾ ਅਜਮਾਉਣਾ ਤਾਂ ਪਏਗਾ ਹੀ, ਪਰਖਣਾ ਤਾਂ ਪਊਗਾ ਹੀ, ਵਿਸ਼ਵਾਸ ਵੀ ਕਰਨਾ ਪਊਗਾ। ਇੱਕਦਮ ਲਾਂਭੇ ਹਾਈਕਮਾਂਡ ਨੇ ਪੰਜਾਬ ਦਾ ਭਲਾ ਜਾਂ ਪੰਜਾਬ ਡੁੱਬਦਾ ਜਾਂ ਤਰਦਾ ਨਹੀਂ ਦੇਖਣਾ, ਉਹਨੇ ਆਪਣੀ ਸੂਬਾ ਦੇਖਣਾ ਕਿ ਸਾਡੀ ਸਰਕਾਰ ਕਿੱਥੇ ਬਣਦੀ ਆ, ਜਿਸ ਤਰੀਕੇ ਮਰਜ਼ੀ ਬਣੇ, ਜਿਹੜਾ ਬੰਦਾ ਅੱਗੇ ਲਾ ਕੇ ਮਰਜ਼ੀ ਬਣੇ। ਦੇਖੋ ਸੂਬੇ ਬਾਰੇ ਕੌਣ ਸੋਚਦਾ? ਸਿਆਸੀ ਪਾਰਟੀਆਂ ਸੂਬੇ, ਸਿਆਸੀ ਪਾਰਟੀਆਂ ਦਾ ਸੂਬੇ 'ਚ ਸੱਤਾ ਹਾਸਲ ਕਰਨ ਲਈ ਦੰਗੇ ਕਰਾ ਦਿੰਦੀਆਂ ਨੇ, ਬੰਦੇ ਮਾਰ ਦਿੰਦੀਆਂ ਨੇ। ਇੱਥੇ ਤੁਸੀਂ ਆਹ ਗੱਲ ਕਿਵੇਂ ਕਹਿ ਸਕਦੇ ਹੋ ਕਿ ਹਾਂ ਸੂਬੇ ਦੀ ਦੇਖ ਰੇਖ ਕਰਕੇ ਜਾਂ ਸੂਬੇ ਦੇ ਭਲੇ ਵਾਸਤੇ ਕਿਸੇ ਬੰਦੇ ਨੂੰ ਅੱਗੇ ਲਾਇਆ ਜਾਂਦਾ? ਇਹ ਨਹੀਂ ਹੁੰਦਾ। ਸਰਕਾਰ ਸਿਆਸੀ ਅਦਾਲਤਾਂ ਸਿਰਫ਼ ਇਹ ਦੇਖਦੇ ਨੇ, ਖ਼ਾਸ ਕਰ ਵੱਡੀਆਂ ਪਾਰਟੀਆਂ, ਕਿ ਸਾਡੀ ਕਿੰਨੇ ਸੂਬਿਆਂ ਦੇ ਵਿੱਚ ਸਰਕਾਰ ਆ, ਕਿਉਂਕਿ ਉਹਨਾਂ ਨੇ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣੀ ਹੁੰਦੀ ਹੈ। ਜਿੰਨੇ ਵੱਧ ਸੂਬਿਆਂ ਦੇ ਵਿੱਚ ਸਰਕਾਰ ਹੋ ਸਕਦਾ ਉਨੀਆਂ ਵੱਧ ਸੀਟਾਂ ਲੋਕ ਸਭਾ ਦੀਆਂ ਜਿੱਤਣ ਉਹ, ਤੇ ਉਹ ਉਨੀਆਂ ਸੀਟਾਂ ਲੈ ਕੇ ਉਹ ਜਾ ਕੇ ਸੱਤਾ ਵਿੱਚ ਬੈਠਣ। ਉੱਥੇ ਉਹਨਾਂ ਦੀ ਤਾਂ ਫਾਇਦੇ ਲਈ ਇਹੀ ਚੀਜ਼ ਹੈ ਨਾ, ਵੱਧ ਤੋਂ ਵੱਧ ਸੂਬਿਆਂ ਦੇ ਵਿੱਚ ਆਪਣੀ ਸਰਕਾਰ ਹੋਵੇ, ਉੱਥੋਂ ਐਮਪੀ ਦੀਆਂ ਸੀਟਾਂ ਨਿਕਲਣ, ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਕੇਂਦਰ ਦੇ ਉੱਤੇ ਕਾਬਜ਼ ਹੋਣ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਪੂਰੀਆਂ ਕਰ ਰਿਹਾ, ਇੱਕ ਸੂਬੇ ਦੇ ਵਿੱਚ ਨਿਰਭਰ ਬੈਠਾ, ਆਤਮ ਨਿਰਭਰ ਹੋਇਆ ਬੈਠਾ ਕੈਪਟਨ ਅਮਰਿੰਦਰ ਸਿੰਘ। ਸੋ ਅੱਜ ਦੀ ਡੇਟ ਦੇ ਵਿੱਚ ਆਪਾਂ ਕਹੇ ਕਿ ਨਵਜੋਤ ਸਿੰਘ ਸਿੱਧੂ ਇੱਕਦਮ ਲਿਆ ਕੇ ਕੋਈ ਉਹ ਜਾਦੂ ਦੀ ਚੜੀ ਨਾਲ ਜਾਂ ਕਿਸੇ ਤਰੀਕੇ ਨਾਲ ਆ ਕੇ ਸੀਐਮ ਦਾ ਉਹਦਾ ਲੈ ਲਵੇ ਜਾਂ ਡਿਪਟੀ ਸੀਐਮ ਬਣ ਜਾਏ ਜਾਂ ਪ੍ਰਧਾਨ ਬਣ ਜਾਏ, ਉਹ ਵੱਖਰੀ ਗੱਲ ਹੈ ਕਿ ਕੋਈ ਸਾਰੀਆਂ ਗੱਲਾਂ। ਮੈਨੂੰ ਜੀ ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਜਿਹੜੀਆਂ ਪਹਿਲਾਂ ਆਫਰ ਹੋਈਆਂ ਸੀ, ਚਾਹੇ ਉਹ ਮੰਤਰੀਸ਼ਿਪ ਦੀ ਆਫਰ ਹੈ, ਆਪਾਂ ਜਾਣਦੇ ਹਾਂ ਕਿ ਮੰਤਰੀਸ਼ਿਪ ਦੀ ਆਫਰ ਵੀ ਉਹਨਾਂ ਨੇ ਠੁਕਰਾ ਦਿੱਤੀ ਹੈ,
ਡਿਪਟੀ ਸੀਐਮ ਦੀ ਵੀ ਆਫਰ ਹੋ ਚੁੱਕੀ ਹੈ, ਉਹ ਵੀ ਉਹਨਾਂ ਨੇ ਠੁਕਰਾ ਦਿੱਤੀ ਹੈ। ਫਿਰ ਹੁਣ ਉਹਦੇ ਬਚਦੇ ਨੇ, ਜਾਂ ਤਾਂ ਮੁੱਖ ਮੰਤਰੀ ਦਾ ਉਹਦਾ ਬਚਦਾ ਤੇ ਜਾਂ ਫਿਰ ਪ੍ਰਧਾਨਗੀ ਦਾ ਉਹਦਾ ਬਚਦਾ। ਮੁੱਖ ਮੰਤਰੀ ਦਾ ਉਹਦਾ ਕੈਪਟਨ ਅਮਰਿੰਦਰ ਸਿੰਘ ਨਾ ਛੱਡਣਗੇ, ਨਾ ਮੈਨੂੰ ਲੱਗਦਾ ਕਾਂਗਰਸ ਹਾਈਕਮਾਨ ਉਹਨਾਂ ਤੋਂ ਛੁਡਾ ਪਾਊਗੀ। ਤਾਂ ਫਿਰ ਬਚਿਆ ਪ੍ਰਧਾਨਗੀ ਦਾ ਕਿ ਪ੍ਰਧਾਨਗੀ ਤੇ ਨਵਜੋਤ ਸਿੰਘ ਸਿੱਧੂ ਨੂੰ ਜੇਕਰ ਕਾਂਗਰਸ ਦੇ ਵਿੱਚ ਹੀ ਰੱਖਣਾ ਚਾਹੁੰਦੀ ਹੈ ਜਿਹੜੀ ਕਾਂਗਰਸ ਹਾਈਕਮਾਨ, ਕਿ ਪ੍ਰਧਾਨਗੀ ਦੇ ਅਹੁਦੇ ਨੂੰ ਹਰੀ ਝੰਡੀ ਮਿਲ ਸਕਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਚਾਹੁਣਗੇ ਕਿ ਸਿੱਧੂ ਨੂੰ ਪ੍ਰਧਾਨਗੀ ਮਿਲੇ। ਦੇਖੋ ਗੱਲ ਇਹੀ ਹੁੰਦੀ ਹੈ ਸੁਖਵਿੰਦਰ ਜੀ, ਕਿ ਲੋਕਾਂ ਦਾ ਵਿਸ਼ਵਾਸ ਕਿਵੇਂ ਬਣਿਆ ਹੋਇਆ। ਜੇ ਜਾਖੜ ਵੱਲੋਂ ਕੋਈ ਇੱਦਾਂ ਦੀ ਕਾਰਵਾਈ ਕੀਤੀ ਗਈ ਹੈ ਜਿਹੜੀ ਪਾਰਟੀ ਦੇ ਪੱਖ ਚ ਨਹੀਂ ਹੈਗੀ, ਤਾਂ ਬਿਲਕੁਲ ਜਾਖੜ ਨੂੰ ਹਟਾਇਆ ਜਾ ਸਕਦਾ। ਲੇਕਿਨ ਜਾਖੜ ਨੂੰ ਹਟਾ ਕੇ ਇੱਕਦਮ ਸਿੱਧੂ ਨੂੰ ਲਿਆ ਕੇ ਬਿਠਾਉਣਾ, ਤਾਂ ਲੋਕਾਂ ਦੀ ਨਾਰਾਜ਼ਗੀ ਝੱਲਣੀ ਪੈਣੀ ਹੈ ਪਾਰਟੀ ਨੂੰ। ਪਹਿਲੀ ਤਾਂ ਗੱਲ ਇਹੀ ਹੈ। ਦੂਜੀ ਗੱਲ, ਜਿਹੜਾ ਉਹ ਹਿੰਦੂ ਸਿੱਖ ਵਾਲਾ ਪੱਤਾ ਖੇਡਦੇ ਨੇ, ਸਾਰੀਆਂ ਪਾਰਟੀਆਂ ਖੇਡਦੇ ਨੇ, ਇੱਥੇ ਵੀ ਖੇਡਿਆ ਜਾਂਦਾ ਕਿ ਇੱਕ ਹਿੰਦੂ ਚਿਹਰਾ ਪ੍ਰਧਾਨ ਬਣਾਤਾ, ਸਿੱਖ ਚਿਹਰਾ ਜਿਹੜਾ ਸੀਐਮ ਬਣਾਤਾ, ਉਹ ਵੀ ਜਿਹੜਾ ਉੱਥੇ ਉਹ ਸੀਕੁਐਂਸ ਵਿਗੜਦੀ ਹੈ ਇਹਨਾਂ ਦੀ। ਤੇ ਜੇ ਬਾਈ ਚਾਂਸ ਆਪਾਂ ਮੰਨ ਵੀ ਲੈਂਦੇ ਹਾਂ, ਚਲੋ ਸਿੱਧੂ ਨੂੰ ਲਿਆ ਕੇ ਬਿਠਾ ਵੀ ਦਿੰਦੀ ਹੈ ਹਾਈਕਮਾਂਡ, ਤਾਂ ਸਿੱਧੂ ਕੋਲ ਹੈ ਕੀ ਹੈ ਪ੍ਰਧਾਨਗੀ ਚ? ਪ੍ਰਧਾਨਗੀ ਦੇ ਵਿੱਚ ਜੋ ਬੰਦਾ ਕੈਪਟਨ ਅਮਰਿੰਦਰ ਸਿੰਘ ਦੇ ਥੱਲੇ ਚੱਲਣ ਨੂੰ ਤਿਆਰ ਹੋਊਗਾ, ਪ੍ਰਧਾਨ ਬਣ ਜਾਊਗਾ, ਇਹਦਾ ਮਤਲਬ ਸਿੱਧੂ ਦੀ ਅਗਵਾਈ। ਹਾਂਜੀ, ਉਹੀ ਡਿਪਟੀ ਸੀਐਮ ਦੀ ਗੱਲ ਹੁੰਦੀ ਹੈ। ਹਾਂ, ਫਿਰ ਉਹ ਤਾਂ ਸਿੱਧੀ ਤੌਰ ਤੇ ਗੱਲ ਹੈ ਵੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਕਬੂਲ ਲਵੇ ਕੋਈ ਬੰਦਾ, ਉਹ ਪ੍ਰਧਾਨ ਵੀ ਬਣ ਸਕਦਾ, ਡਿਪਟੀ ਸੀਐਮ ਵੀ ਬਣ ਸਕਦਾ, ਉਹ ਤਾਂ ਫਿਰ ਸਥਾਨਕ ਸਰਕਾਰਾਂ ਦਾ ਡਿਪਾਰਟਮੈਂਟ ਲੈ ਲਵੇ। ਇਹਦੇ ਨਾਲੋਂ ਬੈਟਰ ਤਾਂ ਜਿਹੜਾ ਡਿਪਾਰਟਮੈਂਟ ਮੰਗਦਾ ਹਾਈਕਮਾਂਡ ਤੋਂ ਉਹੀ ਲੈ ਲਵੇ, ਹਾਈਕਮਾਂਡ ਤੋਂ ਹੀ ਸਿਫਾਰਸ਼ ਕਰਵਾ ਲਵੇ ਆਪਣੀ, ਫਿਰ ਉਹ ਵੀ ਵਧੀਆ ਠੀਕ ਹੈ। ਪਰ ਜੇ ਅਗਵਾਈ ਵਿੱਚ ਚੱਲਣਾ ਹੀ ਹੈ, ਫਿਰ ਤਾਂ ਜਿਹੜਾ ਮਰਜ਼ੀ ਡਿਪਾਰਟਮੈਂਟ ਮਿਲ ਜੇ, ਕੋਈ ਇਹ ਤਾਂ ਵੱਡੀ ਗੱਲ ਨਹੀਂ ਹੈਗੀ। ਪ੍ਰਧਾਨਗੀ ਦੇ ਹੱਥ ਵਿੱਚ ਕੀ ਹੁੰਦਾ, ਸਹੂਲਤਾਂ ਹੀ ਹੁੰਦੀਆਂ ਨੇ। ਪਰ ਨਵਜੋਤ ਸਿੰਘ ਸਿੱਧੂ ਦੀ ਵਾਈਫ ਪਹਿਲਾਂ ਹੀ ਸਾਫ਼ ਕਰ ਚੁੱਕੇ ਨੇ, ਕਹਿੰਦੇ ਕਿ ਹੁਣ ਅਸੀਂ ਮੰਤਰਾਲਿਆ ਲੈ ਕੇ ਕਰਨਾ ਕੀ ਹੈ, ਹੁਣ ਤਾਂ ਕਹਿੰਦੇ ਪਰਫਾਰਮੈਂਸ ਦਾ ਸਮਾਂ ਨਿਕਲ ਗਿਆ, ਹੁਣ ਤਾਂ ਲੋਕਾਂ ਨੂੰ ਰਿਪੋਰਟ ਕਾਰਡ ਦੇਣਾ ਸੀ ਕਿ ਅਸੀਂ ਕੀਤਾ ਕੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਮਨਜ਼ੂਰੀ ਚਾਹੀਦੀ ਹੈ ਕਾਰਵਾਈ ਕਰਨ ਦੇ ਲਈ। ਜੇ ਹੁਣ ਤੁਸੀਂ ਡਿਪਟੀ ਸੀਐਮ ਵੀ ਬਣ ਜਾਂਦੇ ਹੋ, ਫਿਰ ਵੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਮਨਜ਼ੂਰੀ ਤੋਂ ਬਿਨਾਂ ਕਾਰਵਾਈ ਕਿਵੇਂ ਕਰ ਲੋਗੇ? ਜਿਹੜਾ ਸੀਐਮ ਆ ਕੋਈ ਵੀ ਹੈ, ਚਾਹੇ ਸੀਐਮ ਆ ਚਾਹੇ ਕੈਪਟਨ ਅਮਰਿੰਦਰ ਹੈ ਜਾਂ ਕੋਈ ਹੋਰ, ਫਿਰ ਤਾਂ ਖਿੱਚੋਤਾਣ ਹੋਰ ਵੀ ਜ਼ਿਆਦਾ ਵੱਧ ਜਾਏਗੀ। ਵਧ ਹੀ ਰਹੀ ਹੈ, ਹੁਣ ਵਧੀ ਹੋਈ ਹੈ, ਸਿਰੇ ਤੇ ਹੀ ਹੈ ਹੁਣ। ਜੇ ਹੁਣ ਮੇਰੀ ਗੱਲ ਸੁਣੋ ਤੁਸੀਂ, ਕਾਂਗਰਸ ਚ ਰਹਿ ਕੇ ਜੇ ਭਲਾ ਕਰਨਾ ਹੈ ਤਾਂ ਜਿਹੜਾ ਸੀਐਮ ਹੋਏਗਾ, ਕੋਈ ਹੋਇਆ, ਤਾਂ ਬਾਕੀ ਜਿਹੜੀ ਟੀਮ ਹੈ ਉਹਨੂੰ ਲੀਡਰ ਦੀ ਅਗਵਾਈ ਮੰਨਣੀ ਪੈਣੀ ਹੈ। ਜੇ ਨਵਜੋਤ ਸਿੰਘ ਸਿੱਧੂ ਨੇ ਕਾਂਗਰਸ ਦੇ ਵਿੱਚ ਰਹਿਣਾ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਚੱਲਣੀ ਪਊਗੀ, ਅਦਰਵਾਈਜ਼ ਤਾਂ ਫਿਰ ਪਾਰਟੀ ਛੱਡਣ ਵਾਲੀ ਗੱਲ ਹੈ, ਦਾਲ ਨਹੀਂ ਗਲਦੀ। ਨਹੀਂ, ਉਹੀ ਗੱਲ ਕਰਦਾ, ਜਿਹੜਾ ਲੀਡਰ ਹੈ ਜਿਹਨੂੰ ਅਗਵਾਈ ਦਿੱਤੀ ਆ ਉਹਦੀ ਚੱਲਣੀ ਪੈਣੀ ਹੈ। ਜੇ ਚੱਲਣ ਨੂੰ ਤਿਆਰ ਆ ਤਾਂ ਕਾਂਗਰਸ ਪਾਰਟੀ ਉਹਦੇ ਲਈ ਫਾਇਦੇਮੰਦ ਹੈ, ਜੇ ਨਹੀਂ ਚੱਲਣ ਨੂੰ ਤਿਆਰ ਤਾਂ ਇੱਕ ਰਸਤਾ ਹੋਰ ਹੈ ਕਿ ਨਵੀਂ ਪਾਰਟੀ ਬਣਾ ਸਕਦੇ ਆ। ਤਾਂ ਨਵੀਂ ਪਾਰਟੀ ਦੇ ਵਿੱਚ ਕੌਣ ਬੰਦੇ ਆਉਣਗੇ, ਕਿਹੜੇ ਪਾਕ ਸਾਫ ਲੀਡਰਾਂ ਨੂੰ ਲੈ ਕੇ ਚੱਲਿਆ ਜਾਊਗਾ, ਜਾਂ ਲੋਕ ਉਹਨੂੰ ਕਿੰਨਾ ਕੁ ਸਾਥ ਦੇਣਗੇ, ਵੱਖਰੀ ਗੱਲ ਹੈ। ਬਿਲਕੁਲ ਜੀ, ਅੱਜ ਦੀ ਮੀਟਿੰਗ ਤੋਂ ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਮੀਟਿੰਗ ਤੋਂ ਕੋਈ ਆਸ ਨਹੀਂ ਹੈ? ਗੱਲਬਾਤ ਸਿਰਫ ਦੋ ਅਹੁਦਿਆਂ ਤੇ ਤੁਹਾਡੇ ਹਿਸਾਬ ਨਾਲ ਹੋ ਸਕਦੀ, ਕਿਹੜੇ ਕਿਹੜੇ ਅਹੁਦਿਆਂ ਤੇ ਤੁਹਾਡੇ ਹਿਸਾਬ ਨਾਲ ਗੱਲਬਾਤ ਹੋ ਸਕਦੀ ਹੈ ਜੀ? ਨਹੀਂ, ਪਹਿਲੀ ਗੱਲ ਤਾਂ ਇਹੀ ਹੋਏਗੀ ਕਿ ਕਾਂਗਰਸ ਪਾਰਟੀ ਨਾਲ ਮਿਲ ਕੇ ਚੱਲਿਆ ਜਾਵੇ, ਇਸ ਨੂੰ ਮਨਾਇਆ ਜਾਊਗਾ ਕਿ ਕਾਂਗਰਸ ਪਾਰਟੀ ਦਾ ਵਿਰੋਧ ਨਾ ਕਰੋ, ਬੈਠੋ ਤੁਸੀਂ ਆਰਾਮ ਨਾਲ, ਤੁਹਾਨੂੰ ਸਮਾਂ ਆਉਂਦੇ ਸਾਰਾ ਕੁਝ ਦਿੱਤਾ ਜਾਊਗਾ, ਵੇਟ ਵੀ ਕਰਨੀ ਚਾਹੀਦੀ ਹੈ, ਇਹ ਗੱਲ ਨਹੀਂ ਹੈ। ਜੇ ਸਿੱਧੂ ਅੱਜ ਸੋਚਦਾ ਕਿ ਪਰਮਿੰਦਰ ਜੀ 4 ਸਾਲ ਲੰਘ ਗਏ ਆ, ਪਰ ਹੁਣ ਵੇਟ ਨਵਜੋਤ ਸਿੰਘ ਸਿੱਧੂ ਦੇ ਲੋਕ ਵੀ ਕਹਿੰਦੇ ਨੇ ਕਿ ਹੋਰ ਕਿੰਨੀ ਕੁ ਵੇਟ ਕਰਨੀ ਆ, ਹੁਣ ਤਾਂ 11 ਮਹੀਨੇ ਰਹਿ ਗਏ, 11 ਮਹੀਨਿਆਂ ਦੇ ਵਿੱਚੋਂ 5-4 ਮਹੀਨੇ ਉਦਾਂ ਹੀ ਰਹਿ ਕੇ ਜਾਂਦੇ, ਫਿਰ 6.5 ਮਹੀਨੇ ਰਹਿ ਗਏ ਸਰਕਾਰ ਦੇ। ਨਹੀਂ ਨਹੀਂ, ਉਹ ਵੇਟ ਨਹੀਂ ਕਹਿ ਰਿਹਾ ਮੈਂ, ਵੇਟ ਕਰਨੀ ਚਾਹੀਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਉਮਰ ਦਰਾਜ ਨੇ, ਹੋ ਸਕਦਾ 2-4 ਸਾਲ ਸੱਤਾ ਚ ਰਹਿ ਕੇ ਕਹਿ ਦੇਣ ਮੈਨੂੰ ਹੁਣ ਪਰ ਕੈਪਟਨ ਅਮਰਿੰਦਰ ਸਿੰਘ ਸਾਫ ਕਰ ਚੁੱਕੇ ਆ, ਕਹਿੰਦੇ ਮੈਂ 15 ਕਿਲੋ ਭਾਰ ਘਟਾ ਲਿਆ ਤੇ ਮੈਂ ਹਾਲੇ 10-12 ਸਾਲ ਸਿਆਸਤ ਹੋਰ ਕਰ ਸਕਦਾ। ਨਹੀਂ, ਇਹ ਤਾਂ ਹੁਣ ਇਹੀ ਗੱਲ ਮੈਂ ਵੇਟ ਦੀ ਗੱਲ ਕਰ ਰਿਹਾ ਕਿ ਇੰਤਜ਼ਾਰ ਕਰਨਾ ਚਾਹੀਦਾ ਸਿੱਧੂ ਨੂੰ, ਕਾਂਗਰਸ ਪਾਰਟੀ ਦੇ ਵਿੱਚ ਰਹਿਣਾ ਜੇ ਤਾਂ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਜੇ ਅੱਜ ਪਾਰਟੀ ਬਣਾਉਂਦੇ ਨੇ, ਸਪੋਜ਼ ਕਰੋ ਲੋਕਾਂ ਨੇ ਅੱਜ ਨਵੀਂ ਪਾਰਟੀ ਬਣਾ ਕੇ ਲੋਕਾਂ ਨੇ ਨਹੀਂ ਮੌਕਾ ਦਿੱਤਾ, ਤਾਂ 5 ਸਾਲ ਫਿਰ ਵੇਟ ਕਰਨੀ ਪਊਗੀ। ਜੇ ਅਗਲੇ ਸਾਲ 5 ਸਾਲ ਵੀ ਮੌਕਾ ਨਾ ਦਿੱਤਾ, ਅਗਲੇ 5 ਸਾਲ ਫਿਰ। ਪਰ ਪਰਮਿੰਦਰ ਜੀ, ਸ਼ਾਇਦ ਤੁਹਾਨੂੰ ਯਾਦ ਹੋਊਗਾ, ਇਹੀ ਵੇਟ ਉਸ ਟਾਈਮ ਪ੍ਰਤਾਪ ਸਿੰਘ ਬਾਜਵੇ ਨੇ ਤੇ ਸ਼ਮਸ਼ੇਰ ਸਿੰਘ ਦੂਲੋ ਨੇ ਤੇ ਰਜਿੰਦਰ ਕੌਰ ਭੱਠਲ ਨੇ ਕੀਤੀ ਸੀ। ਅੱਜ ਉਹਨਾਂ ਦਾ ਕੋਈ ਨਾਮ ਨਹੀਂ ਲੈ ਰਿਹਾ ਇਹਨਾਂ ਅਹੁਦਿਆਂ ਦੇ ਉੱਪਰ, ਅੱਜ ਨਵਜੋਤ ਸਿੰਘ ਸਿੱਧੂ ਆ ਗਿਆ, ਹੁਣ ਉਹਦੇ ਨਾਮ ਤੇ ਚਰਚਾਵਾਂ ਹੋ ਰਹੀਆਂ ਨੇ। ਜੇ ਵੇਟ ਕਰਦੇ ਕਰਦੇ ਨਵਜੋਤ ਸਿੰਘ ਸਿੱਧੂ ਦੇ ਮਗਰ ਕੋਈ ਹੋਰ ਚਿਹਰਾ ਆ ਗਿਆ ਤਾਂ ਫਿਰ ਨਵਜੋਤ ਸਿੰਘ ਸਿੱਧੂ ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਂਗੂ ਰਹਿ ਗਏ। ਨਹੀਂ, ਫਿਰ ਇਹ ਤਾਂ ਗੱਲ ਕਿਤੇ ਵੀ ਲਾਗੂ ਹੋ ਸਕਦੀ ਹੈ ਨਾ, ਇਹ ਤਾਂ ਕੈਪਟਨ ਤੇ ਵੀ ਲਾਗੂ ਹੋ ਸਕਦੀ ਹੈ। ਕੈਪਟਨ ਵੇਲੇ ਵੀ ਤਾਂ ਹੁਣ ਸਿੱਧੂ ਆ ਹੀ ਗਿਆ,
ਜੇ ਸਿੱਧੂ ਦੇ ਵੇਲੇ ਕੋਈ ਆ ਗਿਆ ਇਹ ਤਾਂ ਹੁਣ ਕੰਮ ਤੇ ਜਾਂ ਕਾਰਗੁਜ਼ਾਰੀ ਤਾਂ ਜਾਂ ਲੋਕਾਂ ਦੇ ਵਿੱਚ ਆਪਣੀ ਪੈਠ ਬਣਾਉਣਦੇ ਆ ਨਾ, ਜੇ ਕਾਰਵਾਈ ਕਰਨਗੇ ਲੋਕਾਂ ਲਈ ਕੰਮ ਕਰਨਗੇ ਤਾਂ ਲੋਕ ਦੂਜੇ ਨੂੰ ਮੌਕਾ ਕਿਉਂ ਦੇਣਗੇ। ਜੇ ਸਿੱਧੂ ਦੀ ਅੱਜ ਗੱਲ ਬਣੀ ਹੈ ਤਾਂ ਗੱਲ ਇਸੇ ਕਰਕੇ ਬਣੀ ਹੈ ਕਿ ਬਾਕੀ ਸਿਆਸੀ ਆਗੂਆਂ ਨੇ ਕੰਮ ਕਰਨਾ ਛੱਡਿਆ, ਬਾਕੀ ਸਿਆਸੀ ਆਗੂਆਂ ਨੇ ਸਿਰਫ ਸਿਆਸਤ ਖੇਡੀ ਆ ਤੇ ਸਿੱਧੂ ਨੇ ਕੰਮ ਕਰਕੇ ਦਿਖਾਤਾ। ਤੇ ਜੇ ਉਹ ਸਿੱਧੂ ਨਹੀਂ ਕੰਮ ਕਰੂਗਾ ਕੱਲ ਨੂੰ ਤਾਂ ਇਹਦੇ ਬਰਾਬਰ ਵੀ ਕੋਈ ਤੋਂ ਵੱਡਾ ਹੋ ਕੇ ਆਜੂਗਾ ਉਹ ਕੰਮ ਕਰਨ ਲੱਗ। ਕੀ ਲੱਗਦਾ ਕਿ ਕਿਹੜੇ ਉਹਦੇ ਤੇ ਚਰਚਾ ਹੋ ਸਕਦੀ ਹੈ? ਤੁਸੀਂ ਆਪ ਮਾਫ ਕਰਨਾ, ਆਪਣੀ ਗੱਲ ਵਿੱਚ ਰਹਿ ਗਈ ਕਿ ਪਹਿਲਾਂ ਤਾਂ ਇਹ ਆ ਵੀ ਕਾਂਗਰਸ ਪਾਰਟੀ ਨਾਲ ਚੱਲਣਾ ਕਿਵੇਂ ਆ, ਫਿਰ ਕਿਸ ਅਹੁਦੇ ਦੇ ਉੱਪਰ ਗੱਲਬਾਤ ਹੋ ਸਕਦੀ? ਦੇਖੋ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਮੇਰੇ ਵੱਲੋਂ ਤਾਂ ਚਾਹੇ ਸੀਐਮ ਦਾ ਅਹੁਦਾ ਲੈ ਲਵੇ, ਹੁਣ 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 ਦੇ ਵੀ ਸਕਦੇ ਨੇ, ਸਮਾਂ ਤਾਂ 5 ਮਹੀਨੇ ਦਾ ਰਹਿ ਗਿਆ। ਗੱਲ ਉਹ ਵੀ ਹੈ ਕਿ ਡਿਪਟੀ ਸੀਐਮ ਤੱਕ ਜੇ ਮੰਨਦਾ ਤਾਂ ਮਨਾਣਗੇ, ਉਹਨੂੰ ਵੀ ਡਿਪਟੀ ਸੀਐਮ ਦਾ ਅਹੁਦਾ ਲੈ ਲੈ, ਅਗਲੀਆਂ ਚੋਣਾਂ ਲੜਦਾ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਫਿਲਹਾਲ ਤਾਂ ਪਾਰਟੀ ਦੇ ਨਾਲ ਚੱਲਣਾ ਜ਼ਰੂਰੀ ਆ, ਜਾਂ ਫਿਰ ਉਹਨਾਂ ਨੂੰ ਕਿਹਾ ਜਾਊਗਾ ਕਿ ਭਾਈ ਜਿਵੇਂ 2 ਰਾਜ ਸਭਾ ਮੈਂਬਰਾਂ ਦੇ ਜਿਹੜੇ ਆ ਸੀਟ ਖਾਲੀ ਹੋਣੀ ਹੈ, ਹੋ ਸਕਦਾ ਜਾਖੜ ਉਹਨਾਂ ਨੂੰ ਉੱਧਰ ਬੁਲਾ ਲਿਆ ਜਾਵੇ ਤੇ ਇਹਨਾਂ ਨੂੰ ਉਹਦਾ ਪੰਜਾਬ ਪ੍ਰਧਾਨ ਦਾ ਅਹੁਦਾ ਦੇ ਦਿਆ ਜਾਵੇ। ਤਾਂ ਕਿਤੇ ਨਾ ਕਿਤੇ ਸੈਟਲਮੈਂਟ ਤਾਂ ਕਰਨੀ ਪੈਣੀ ਹੈ, ਜੇ ਕਰਨੀ ਹੈ ਕਿਉਂਕਿ ਜਿੱਦ ਤੇ ਅੜੇ ਹੋਇਆ ਸਿੱਧੂ ਵੀ, ਤੇ ਜੇ ਇਹਨਾਂ ਦੋਨਾਂ ਅਹੁਦਿਆਂ ਦੇ ਉੱਤੇ ਮੰਨਦੇ ਆ ਤਾਂ ਮੇਰੇ ਖਿਆਲ ਨਾਲ ਗੱਲ ਬਣ ਜੂ। ਪੰਜਾਬ ਪ੍ਰਧਾਨ ਦਾ ਅਹੁਦਾ ਜੇ ਰਾਜ ਸਭਾ ਮੈਂਬਰੀ ਉਹਨਾਂ ਦੀ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੋਨਾਂ ਦੀ ਜਿਹੜੀ ਰਾਜ ਸਭਾ ਮੈਂਬਰੀ ਖਤਮ ਹੋ ਜਾ ਰਹੀ ਹੈ ਨਾ, ਕਾਰਜਕਾਲ ਖਤਮ ਹੋ ਰਿਹਾ, ਪਰ ਉਹਦਾ 2022 ਦੇ ਵਿੱਚ ਹੀ ਖਤਮ ਹੋਣੀ ਹੈ। ਉਹੀ ਗੱਲ ਕਰਦਾ ਵੀ ਉਹ ਚੋਣਾਂ ਤੋਂ ਬਾਅਦ ਹੋ ਸਕਦਾ ਪ੍ਰਧਾਨ ਦਾ ਅਹੁਦਾ ਦੇ ਦੇਣ ਇਹਨੂੰ, ਉਸ ਗੱਲ ਤੇ ਮਨਾ ਲੈਣਾ ਸਿੱਧੂ ਨੂੰ ਕੀਤਾ ਕਿ ਜਾਖੜ ਨੂੰ ਉੱਧਰ ਤਬਦੀਲ ਕਰ ਲਿਆ ਜਾਵੇ ਜਾਂ ਕਿਸੇ ਤਰੀਕੇ ਕਿਸੇ ਹੋਰ ਬੰਦੇ ਨੂੰ ਸ਼ਿਫਟ ਕਰਕੇ ਕੋਈ ਵੱਡਾ ਅਹੁਦਾ ਦੇ ਦਿਆ ਜਾਵੇ ਜਾਖੜ ਨੂੰ ਤੇ ਇਹਨੂੰ ਪ੍ਰਧਾਨ ਬਣਾ ਦਿਆ ਜਾਵੇ। ਬਿਲਕੁਲ, ਤਾਂ ਦੇਖਦੇ ਹਾਂ ਕਿ ਹੁਣ ਮੀਟਿੰਗ ਦੇ ਵਿੱਚੋਂ ਕੀ ਨਵਾਂ ਹਾਈਕਮਾਨ ਦੇ ਪਟਾਰੇ ਦੇ ਵਿੱਚੋਂ ਸਿੱਧੂ ਲਈ ਕੀ ਨਿਕਲਦਾ। ਫਿਲਹਾਲ ਤੁਸੀਂ ਸਾਡੇ ਨਾਲ ਜੁੜੇ, ਸਹਿਮ ਮੁੱਦੇ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਸੁਖਵਿੰਦਰ ਜੀ। ਰਾਏ ਸਨ ਸਰਦਾਰ ਪਰਮਿੰਦਰ ਸਿੰਘ ਰਾਏਪੁਰ ਜੀ, ਜੋ ਸੀਨੀਅਰ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਦੀ ਮੀਟਿੰਗ ਦੀ ਜਿਹੜੀ ਚਰਚਾ ਹੈ ਹਾਈਕਮਾਨ ਦੇ ਨਾਲ, ਕਾਂਗਰਸ ਹਾਈਕਮਾਨ ਦੇ ਨਾਲ, ਉਸ ਮਾਮਲੇ ਦੇ ਉੱਪਰ ਸਾਡੇ ਨਾਲ ਵਿਚਾਰ ਚਰਚਾ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦੇ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਦੁਬਾਰਾ ਫਿਰ ਮਿਲਾਂਗੇ ਇਸੇ ਪ੍ਰੋਗਰਾਮ ਦੇ ਵਿੱਚ ਕਿਸੇ ਨਵੇਂ ਮੁੱਦੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।